ਦੋਸਤੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਇਟਲੀ ਦੇ ਨੌਲੇਜ ਉਸਤੇ ਦੀ ਲੇਟੈਸਟ ਜਿਹੜੀ ਜਾਣਕਾਰੀ ਉਹ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ, ਖਾਸ ਕਰਕੇ ਉਹਨਾਂ ਵਾਸਤੇ ਜਿਨ੍ਹਾਂ ਦੇ ਨੌਲੇਜ ਉਸਤੇ ਹੱਲੇ ਵੇਟਿੰਗ 'ਚ ਆ ਜਾਂ ਹੱਲੇ ਤੱਕ ਆਏ ਨਹੀਂ ਆ। ਕਿਉਂਕਿ ਇਹ ਜਦੋਂ ਆਪਾਂ ਚੀਜ਼ਾਂ ਦੇਖਦੇ ਹਾਂ ਤਾਂ ਬਹੁਤੇ ਘਬਰਾ ਜਾਂਦੇ ਵੀਰ ਭੈਣ ਭਰਾ ਕਿ ਪਤਾ ਨਹੀਂ ਕੀ ਸਮੱਸਿਆ ਖੜ ਗਈ ਹੈ। ਸੋ ਅੱਜ ਜਿਹੜੇ ਨਵੇਂ ਚੇਂਜਿਸ 2026 ਵਿੱਚ ਇਟਾਲੀਅਨ ਗੌਰਮੈਂਟ ਨੇ ਕੀਤੇ ਆ, ਜਿਹਦੇ ਕਰਕੇ ਨੌਲੇਜ ਉਸਤੇ ਆਉਣ ਵਿੱਚ ਕਾਫੀ ਇਫੈਕਟ ਪੈ ਰਿਹਾ, ਉਸ 'ਤੇ ਆਪਾਂ ਗੱਲ ਕਰਾਂਗੇ। ਸੋ ਵੀਡੀਓ ਨੂੰ ਧਿਆਨ ਨਾਲ ਦੇਖਣਾ, ਧਿਆਨ ਤੱਕ ਬਣੇ ਰਹਿਣਾ, ਕਿਉਂਕਿ ਆਪਾਂ ਜ਼ਮੀਨੀ ਹਕੀਕਤ ਆ ਜੋ ਇਸ ਵੇਲੇ ਉੱਤੇ ਗੱਲ ਕਰਾਂਗੇ। ਸੋ ਪਹਿਲਾਂ ਮੈਂ ਇਹ ਦੱਸ ਦਵਾਂ ਕਿ ਜਿਹੜਾ 2026 ਵਿੱਚ ਸਭ ਤੋਂ ਵੱਡੀ ਜਿਹੜੀ ਚੇਂਜ ਆਈ ਆ, ਜਿਵੇਂ ਹੁਣ ਕੋਟਾ ਦੇਖਣ ਨੂੰ ਤਾਂ ਇਹ ਲੱਗਦਾ ਕਿ 2028 ਤੱਕ ਪੌਣੇ 5 ਲੱਖ ਬੰਦਾ ਮੰਗਾਉਣਾ, ਇਹ ਗਿਣਤੀ ਕਾਫੀ ਵੱਡੀ ਆ। ਪਰ ਅਸਲੀਅਤ ਜਿਹੜੀ ਹੈ ਇਸ ਦੀ ਤਕਰੀਬਨ ਉਲਟ ਹੈਗੀ। ਗੌਰਮੈਂਟ ਕਹਿ ਰਹੀ ਹੈ ਕਿ ਅਸੀਂ 2026 ਦੇ ਅੰਤ ਤੱਕ ਸਾਰਾ ਜਿਹੜਾ ਸਿਸਟਮ ਹੈ ਇਮੀਗ੍ਰੇਸ਼ਨ ਦਾ ਅਸੀਂ ਜਿਹੜਾ ਡਿਜੀਟਲਾਈਜ਼ ਕਰ ਦੇਣਾ। ਪਰ ਇਸ ਡਿਜੀਟਲਾਈਜ਼ ਕਰਨ ਦੇ ਚੱਕਰ 'ਚ ਸਿਸਟਮ 'ਚ ਕਾਫੀ ਬੱਗ ਵੀ ਆ ਰਹੇ ਆ, ਜਿਹਦੇ ਕਰਕੇ ਫਾਈਲਾਂ ਡਿਲੇ ਵੀ ਹੋ ਰਹੀਆਂ। ਅਤੇ ਸਿਸਟਮ ਇਹ ਆ ਕਿ ਕਈ ਦੇਖਣ 'ਚ ਆਇਆ ਕਿ ਜਿਹੜਾ ਸਿਸਟਮ ਆ ਆਟੋਮੈਟਿਕ ਫਾਈਲਾਂ ਰਿਜੈਕਟ ਵੀ ਕਰ ਰਿਹਾ, ਜਿਹਦੇ ਕਰਕੇ ਕਈਆਂ ਦੇ ਸਾਰੇ ਡਾਕੂਮੈਂਟੇਸ਼ਨ ਪੂਰੇ ਹੋਣ ਦੇ ਬਾਵਜੂਦ ਫਾਈਲਾਂ ਰਿਜੈਕਟ ਹੋ ਰਹੀਆਂ ਵਾ, ਅਤੇ ਇਹ ਜਿਹੜੀ ਸਮੱਸਿਆ ਕਾਫੀ ਹੱਦ ਤੱਕ ਵੱਧਦੀ ਨਜ਼ਰ ਆ ਰਹੀ ਹੈ। ਹੁਣ ਗੱਲ ਕਰਦੇ ਹਾਂ ਪ੍ਰੋਵਿੰਸ ਵਾਲਾ ਸਿਸਟਮ। ਇਟਲੀ ਦੀ ਗੌਰਮੈਂਟ ਨੇ ਪ੍ਰੋਵਿੰਸ ਵਾਈਜ਼ ਜਿਹੜਾ ਹੁਣ ਕੋਟਾ ਵੰਡਣਾ ਸ਼ੁਰੂ ਕਰਤਾ ਇਸ ਸਾਲ ਤੋਂ, ਜੋ ਕਿ ਪਹਿਲਾਂ ਹੁੰਦਾ ਸੀ ਖੁੱਲ੍ਹਾ ਕੋਟਾ ਪੂਰੇ ਇਟਲੀ 'ਚ ਕੋਈ ਵੀ ਕਿਤੇ ਵੀ ਕਿੰਨਾ ਭਰ ਲਏ। ਸੋ ਜਿਹਦੇ ਕਰਕੇ ਕਿਸੇ ਪ੍ਰੋਵਿੰਸ 'ਤੇ ਜ਼ਿਆਦਾ ਲੋਡ ਪੈ ਜਾਂਦਾ ਸੀ, ਕਿਸੇ 'ਤੇ ਘੱਟ। ਸੋ ਉਸ ਨੂੰ ਕੰਟਰੋਲ ਕਰਨ ਲਈ ਅਤੇ ਦੂਜਾ ਕਿ ਕਿਹੜੇ ਪ੍ਰੋਵਿੰਸ ਸਹੀ ਮਾਇਨੇ 'ਚ ਕਿੰਨੀ ਬੰਦਿਆਂ ਦੀ ਲੋੜ ਆ, ਉਹਦੇ ਹਿਸਾਬ ਨਾਲ ਹੁਣ ਕੋਟਾ ਵੰਡਿਆ ਜਾ ਰਿਹਾ ਵਾ। ਪਰ ਇਸ ਕੋਟੇ ਵੰਡਣ ਨਾਲ ਜਿਹੜੀ ਵੱਡੀਆ ਸਮੱਸਿਆ ਇਹ ਆ ਰਹੀ ਹੈ ਕਿ ਜਿਹੜੇ ਛੋਟੇ ਸ਼ਹਿਰਾਂ 'ਚ ਜਿਹੜੇ ਕੰਮ ਕਈ ਜਗ੍ਹਾ ਤੇਜ਼ੀ ਨਾਲ ਹੋ ਰਿਹਾ, ਅਤੇ ਜਿਹੜੇ ਵੱਡੇ ਸ਼ਹਿਰ ਪਹਿਲੀ ਜੂਝ ਰਹੇ ਸੀ ਫਾਈਲ ਬੈਕਲੌਗ ਨਾਲ, ਉੱਤੇ ਕਾਫੀ ਦਬਾਅ ਵੱਧ ਗਿਆ, ਅਤੇ ਨਾਲ ਜਿਹੜੀ ਵੈਰੀਫਿਕੇਸ਼ਨ ਐਕਸਟਰਾ ਕਰਨੀਆਂ ਪੈ ਰਹੀਆਂ, ਇਮੀਗ੍ਰੇਸ਼ਨ ਸਟਾਫ ਦੀ ਕਮੀ ਆ, ਉਹਦੇ ਕਰਕੇ ਜਿਹੜੀਆਂ ਫਾਈਲਾਂ ਕਾਫੀ ਡਿਲੇ ਹੋ ਗਈਆਂ। ਨਾਲ ਆਪਾਂ ਹੁਣ ਗੱਲ ਕਰਾਂਗੇ ਨਪੋਲੀ ਅਤੇ ਵਰੋਨਾ ਤੋਂ ਜਿਹੜੀਆਂ ਬਹੁਤ ਮਾੜੀਆਂ ਖਬਰਾਂ ਆ ਰਹੀਆਂ ਆਪਣੀਆਂ ਕਮਿਊਨਿਟੀ ਦੇ ਰਿਗਾਰਡਿੰਗ, ਕਿ ਨਪੋਲੀ ਜਿਹੜੀ ਹੱਬ ਮੰਨੀ ਜਾ ਰਹੀ ਹੈ ਐਗਰੀਕਲਚਰ ਦੀ, ਖਾਸ ਕਰਕੇ ਸੀਜ਼ਨਲ ਜਿਹੜੇ ਕੋਟੇ ਦੀ, ਉਹਦੇ ਕਰਕੇ। ਅਤੇ ਇਹ ਪਹਿਲਾਂ ਵੀ ਇਸ ਨਪੋਲੀ ਵਾਲੀ ਸਾਈਡ ਤੁਹਾਨੂੰ ਪਤਾ ਕਿ ਨੌਲੇ ਉਸ 'ਤੇ ਜਿਹੜੇ ਆ 4 ਤੋਂ 6 ਮਹੀਨੇ ਲੱਗ ਜਾਂਦੇ ਨੌਲੇ ਉਸ 'ਤੇ ਆਉਣ ਨੂੰ। ਪਰ ਉਹ ਤਾਂ ਲੱਗੂਗੇ ਕਿ ਜੇ ਤੁਹਾਡਾ ਮਾਲਕ ਸਮੇਂ ਸਿਰ ਜਿਹੜੀ ਆ ਈਮੇਲ ਦਾ ਰਿਪਲਾਈ ਕਰ ਦੇਵੇ ਇਮੀਗ੍ਰੇਸ਼ਨ ਤੋਂ ਆਉਣ ਦਾ। ਪਰ ਹੋ ਇਸ ਦੇ ਉਲਟ ਰਿਹਾ ਵਾ। ਨਵਾਂ ਡਿਜੀਟਲਾਈਜੇਸ਼ਨ ਸਿਸਟਮ ਅਤੇ ਪ੍ਰੋਵਿੰਸ ਦਾ ਕੋਟੇ ਦੇ ਨਾਲ, ਜਿੱਥੇ ਨਪੋਲੀ ਸਟਾਫ ਕਮੀ ਨਾਲ ਜੂਝ ਰਿਹਾ, ਅਤੇ ਉੱਥੇ ਫਾਈਲ ਬੈਕਲੌਗ ਕਾਫੀ ਹੱਦ ਤੱਕ ਵੱਧ ਗਈ ਹੈ, ਅਤੇ ਸਿਸਟਮ ਜਿਹੜਾ ਕੰਮ ਪ੍ਰੋਸੈਸਿੰਗ ਦਾ ਕਾਫੀ ਸਲੋਅ ਹੋ ਗਿਆ। ਹੁਣ ਵਰੋਨਾ 'ਚ ਵੀ ਇਹ ਹੋ ਰਿਹਾ ਕਿ ਜਿੱਥੇ ਇੱਕਦਮ ਜਿਹੜੇ ਨੌਲੇਜ ਉਸ 'ਤੇ ਕਾਫੀ 12 ਤਰੀਕ ਦੇ ਜਨਵਰੀ ਦੇ ਆਏ ਆ, ਉੱਥੇ ਹੁਣ ਉਸ ਤੋਂ ਬਾਅਦ ਜਿਹੜੀ ਹੈ ਜਿਵੇਂ ਲਗਾਮ ਕਹਿੰਦੇ ਹੁੰਦੇ ਨਾ ਘੋੜੇ ਦੀ ਖਿੱਚਤੀ, ਅਤੇ ਕੰਮ ਜਿਹੜਾ ਬਹੁਤ ਹੌਲੀ ਹੋ ਗਿਆ ਵਾ। ਹੁਣ ਵਰੋਨਾ 'ਚ ਵੀ ਜਿੱਥੇ ਸੀਜ਼ਨਲ ਵਾਲੇ ਨੂੰ ਨੌਨ ਸੀਜ਼ਨਲ ਦੇ ਕੋਟੇ 'ਚ ਐਪਲੀਕੇਸ਼ਨ ਅਪਰੂਵ ਹੋਈ ਜਾਂਦੀਆਂ, ਅਤੇ ਨੌਨ ਸੀਜ਼ਨਲ ਵਾਲੇ ਨੂੰ ਸੀਜ਼ਨਲ ਵੱਲ ਨੂੰ ਜਿਹੜੀਆਂ ਆਟੋਮੈਟਿਕ ਜਿਹੜਾ ਸਿਸਟਮ ਕਰ ਰਿਹਾ। ਸੋ ਇਹ ਜਿਹੜਾ ਸਿਸਟਮ 'ਚ ਵੱਡਾ ਪ੍ਰੋਵਿੰਸ ਵਾਈਜ਼ ਸਿਸਟਮ ਆ ਕੀਤਾ ਗੌਰਮੈਂਟ ਨੇ। ਨਾਲ ਜਿਹੜਾ ਡਿਜੀਟਲਾਈਜੇਸ਼ਨ ਦਾ ਇਹਨਾਂ ਨੇ ਦੌਰ ਚਲਾਇਆ ਕਿ ਅਸੀਂ ਡਿਜੀਟਲ ਕਰ ਦੇਣਾ ਸਾਰਾ ਕੁਛ। ਪਰ ਵਰੋਨਾ ਤੁਹਾਨੂੰ ਪਤਾ ਅਪਰ ਨੌਰਥ 'ਚ ਇਹ ਸੀਜ਼ਨਲ ਦੇ ਨਾਲ ਟੂਰਿਜ਼ਮ ਅਤੇ ਸਾਲ ਵਾਲੇ ਜਿਹੜੇ ਡੋਮੈਸਟਿਕ ਪੇਪਰ ਲਈ ਕਾਫੀ ਪਾਪੂਲਰ ਹੈਗਾ ਵਾ। ਪਰ ਹੁਣ ਸਿਸਟਮ 'ਚ ਬੱਗ ਹੋਣ ਕਰਕੇ ਜਿੱਥੇ ਮਾਲਕ ਨੂੰ ਪਤਾ ਨਹੀਂ ਲੱਗਦਾ ਮੇਲ ਆਈ ਦਾ ਕਿ ਮੇਲ ਆਈ ਆ ਜਾਂ ਨਹੀਂ ਆ, ਕੋਈ ਨੋਟੀਫਿਕੇਸ਼ਨ ਨਹੀਂ ਜਾਂਦਾ, ਜਿਹਦੇ ਕਰਕੇ ਸਿਸਟਮ ਜਿਹੜੀ ਫਾਈਲ ਨੂੰ ਫਰੀਜ਼ ਵਿੱਚ ਪਾ ਦਿੰਦਾ, ਅਤੇ ਫਾਈਲ ਫਰੀਜ਼ ਹੋਣ ਤੋਂ ਬਾਅਦ ਮਾਲਕ ਨੂੰ ਨੋਟੀਫਿਕੇਸ਼ਨ ਨਹੀਂ ਜਾਣਾ ਅਤੇ ਪਤਾ ਨਹੀਂ ਲੱਗਣਾ, ਅਤੇ ਉਹ ਫਾਈਲ ਕਈ ਵਾਰ ਸਾਲ ਪਈ ਰਹਿੰਦੀ ਹੈ ਅਤੇ ਰਿਜੈਕਟ ਹੋ ਜਾਂਦੀ। ਸੋ ਇਸ ਕਰਕੇ ਜੇ ਤਾਂ ਕੋਈ ਗੌਰ ਕਰ ਲਏ, ਮਾਲਕ ਨੇ ਆਪਣੇ ਨਾਲ ਸੰਪਰਕ ਰੱਖੋ ਕਿ ਉਸ ਨੂੰ ਮੈਨੂਅਲੀ ਆ ਕੇ ਅਪਰੂਵ ਕਰਾਵੇ, ਕਿਉਂਕਿ ਇਮੀਗ੍ਰੇਸ਼ਨ ਜਿਹੜਾ ਸਟਾਫ ਆ ਉਹਨੂੰ ਵੀ ਇਹ ਸ਼ੋ ਨਹੀਂ ਹੁੰਦਾ। ਸਿਸਟਮ ਜਿਹੜਾ ਬਦਲ ਗਿਆ ਵਾ, ਅਤੇ ਇਸ ਕਰਕੇ ਜਿਹੜੀਆਂ ਵੱਡੀਆਂ ਤਬਦੀਲੀਆਂ ਤੁਹਾਨੂੰ ਦੇਖਣ ਨੂੰ ਵੀ ਮਿਲੂਗੀਆਂ, ਅਤੇ ਨਵੇਂ ਜਿਹੜੇ ਪੰਗੇ ਜਿਹੜੇ ਪੇਪਰਾਂ 'ਚ ਪੈ ਰਹੇ ਆ। ਹੁਣ ਜਿਹੜੀ ਸਰਕਾਰ ਦੇ ਅੰਕੜਿਆਂ ਦੇ ਮੁਤਾਬਕ ਜਿਹੜੇ 2025 ਦੇ ਡਾਟੇ ਦੇ ਹਿਸਾਬ ਨਾਲ ਜੇ ਤੁਹਾਡਾ ਕੋਟਾ ਫੁੱਲ ਵੀ ਹੋ ਗਿਆ, ਜਿੱਦਾਂ ਹੁਣ ਕਈ ਕਹਿੰਦੇ ਮੇਰੇ 9:01 'ਤੇ ਹੋਏ, 9:01 'ਤੇ ਹੋਏ, ਫਲਾਨੇ ਪ੍ਰੋਵਿੰਸ ਤੋਂ ਹੋਏ। ਸੋ ਉਹ ਟਾਈਮਿੰਗ ਜਿਹੜੀ ਹੈ ਮੈਟਰ ਨਹੀਂ ਕਰਦੀ। ਕੋਟਾ ਕਈ ਜਗ੍ਹਾ ਫੁੱਲ ਵੀ ਹੋ ਜਾਂਦਾ, ਜਿਹਦੇ ਕਰਕੇ ਭਾਵੇਂ ਤੁਸੀਂ ਬਹੁਤ ਜਲਦ ਕੋਟਾ ਭਰਿਆ ਜਾਂਦਾ 10 ਸੈਕਿੰਡ 'ਚ 20 ਸੈਕਿੰਡ 'ਚ। ਜੇ ਹੁਣ ਇਹ 9:01 ਤੇ 9:02 'ਤੇ ਵੀ ਹੋਏ ਆ ਕਲਿੱਕ, ਕਈ ਵਾਰ ਉਹ ਪੇਪਰ ਰਹਿ ਜਾਂਦੇ। ਪਰ ਦੂਜਾ ਸਭ ਤੋਂ ਵੱਧ ਜਿਹੜਾ ਕਾਰਨ ਪੇਪਰ ਹੁਣ ਨਾ ਨਿਕਲਣ ਦਾ ਇਹ ਵੀ ਆ ਕਿ ਜਿਹੜੇ ਕੋਟੇ ਆ ਹੁਣ ਪ੍ਰੋਵਿੰਸ ਵਾਈਜ਼ ਵੰਡੇ ਹੋਣ ਤੋਂ ਬਾਅਦ
ਨਵਾਂ ਸਮੱਸਿਆ ਇਹ ਆ ਗਈ ਕਿ ਸਿਸਟਮ ਜਿਹੜਾ ਕਈਆਂ ਨੂੰ ਸੀਰੀਅਲ ਵਾਈਜ਼ ਨਹੀਂ ਚੁੱਕ ਰਿਹਾ। ਕਈ ਫਾਈਲਾਂ ਬਾਅਦ 'ਚੋਂ ਆ ਰਹੀਆਂ, ਕਲਿੱਕ ਹੋਈਆਂ ਸੀ ਉਹ ਪਹਿਲਾਂ ਉਹਨਾਂ ਨੰਬਰ ਲੱਗੀ ਜਾਂਦਾ। ਹੁਣ ਕਈ ਵਾਰ ਤੁਸੀਂ ਵੀ ਪੁੱਛ ਰਹੇ ਵੀਰ ਭੈਣ ਭਰਾ ਕਿ ਬਈ ਮੇਰੇ ਨਾਲ ਦੀ ਫਾਈਲ ਤਾਂ ਬਾਅਦ 'ਚੋਂ ਕਲਿੱਕ ਹੋਈ ਸੀ ਮਿੰਟ 'ਤੇ, ਉਹਦੀ ਪਹਿਲਾਂ ਨੌਲੌਸਟ ਆ ਗਿਆ, ਮੇਰਾ ਆਇਆ ਨਹੀਂ। ਸੋ ਇਹ ਜਿਹੜਾ ਸਿਸਟਮ ਦੇ ਜਿਹੜੇ ਆ ਰੌਲੇ ਬਹੁਤ ਜਿਹੜੇ ਖੜ ਗਏ ਆ। ਸੋ ਇਸ ਕਰਕੇ ਘਬਰਾਓ ਨਾ। ਜਿੱਦਾਂ ਤੁਸੀਂ ਆਪਣੇ ਮਾਲਕ ਨਾਲ ਰਾਬਤਾ ਵੀ ਰੱਖੋ, ਨਾਲ ਇੱਕ ਜਿਹੜਾ ਸੋਸ਼ਲ ਮੀਡੀਆ 'ਤੇ ਜਿਹੜਾ ਸਕੈਮ ਚੱਲਿਆ, ਮੈਂ ਉਹ ਵੀ ਗੱਲ ਕਰਦਾ ਜਾਵਾਂ ਕਿ ਉਸ 'ਤੇ ਤੁਹਾਨੂੰ WhatsApp 'ਤੇ ਜਾਂ ਤੁਹਾਡੀ ਈਮੇਲ 'ਤੇ ਮੇਲ ਆਉਂਦੀ ਆ ਜਾਂ ਏਜੰਟ ਤੁਹਾਨੂੰ ਕਹਿੰਦੇ ਆ ਕਿ ਸਾਡਾ ਇਮੀਗ੍ਰੇਸ਼ਨ ਇਟਲੀ 'ਚ ਸੈਟਿੰਗ ਵਾ, ਤੁਸੀਂ ਇੰਨੇ ਪੈਸੇ ਦਿਓ, ਤੁਹਾਡਾ ਨੌਲੌਸਤਾ ਕਢਾ ਦਿੰਦੇ ਆ। ਸੋ ਇਹੋ ਜਿਹੀ ਕਿਸੇ ਵੀ ਅਫਵਾਹ ਜਾਂ ਮੈਸੇਜ ਦਾ ਰਿਪਲਾਈ ਨਾ ਕਰੋ, ਕਿਉਂਕਿ ਇੱਦਾਂ ਕੋਈ ਵੀ ਕੁਛ ਨਹੀਂ ਕਰ ਸਕਦਾ ਸਿਵਾਏ ਇਮੀਗ੍ਰੇਸ਼ਨ ਦੀ ਜਿਹੜੀ ਆਪ ਖੁਦ ਪ੍ਰੋਸੈਸਿੰਗ ਤੋਂ ਬਿਨਾਂ। ਸੋ ਜਿਹੜੇ ਤੁਸੀਂ ਪੁੱਛ ਰਹੇ ਸੀਗੇ ਨੌਲੇ ਉਸ 'ਤੇ ਨਾ ਆਉਣ ਦੇ ਕਾਰਨ, ਮੈਂ ਸੋਚਿਆ ਉਹ ਤੁਹਾਨੂੰ ਜਿਹੜੀ ਸਾਰੀ ਜਿਹੜੀ ਜ਼ਮੀਨੀ ਹਕੀਕਤ ਆ ਸਾਂਝੀ ਕਰਾਂ। ਸੋ ਇਸ ਨੂੰ ਜਿਹੜਾ ਨੌਲੇ ਉਸ 'ਤੇ ਕੋਟੇ ਵੰਡਣੇ ਸੀ 10 ਦਿਨ ਬਾਅਦ ਵੀਜ਼ਾ ਆਫਿਸਰ ਜਿਹੜਾ ਅਪਾਇੰਟ ਸਰਕਾਰ ਕਰ ਦਿੰਦੀ ਆ, ਪਰ ਕਈ ਵਾਰ ਹੁਣ ਜਿਹੜੀ ਉਹ 3 ਤੋਂ 4 ਮਹੀਨੇ ਜਿਹੜੇ ਲੱਗਣੇ ਆ, ਅਤੇ ਸਿਸਟਮ ਡਿਜੀਟਲਾਈਜ਼ ਹੋਣ ਕਰਕੇ ਉਹ 5 ਤੋਂ 6 ਮਹੀਨੇ ਐਕਸਟਰਾ ਹੋਰ ਉੱਚ ਐਡ ਕਰ ਲਓ। ਭਾਵ ਤੁਸੀਂ ਮੰਨ ਕੇ ਚੱਲੋ ਕਈਆਂ ਨੂੰ ਸਾਲ ਵੀ ਲੱਗ ਸਕਦਾ। ਇਸ ਕਰਕੇ ਇਹ ਘਬਰਾਓ ਨਾ ਕਿ ਇਹ ਸਿਸਟਮ ਕਰਕੇ ਤੁਹਾਨੂੰ ਡਿਲੇ ਹੋ ਸਕਦਾ, ਪਰ ਪੇਪਰ ਜੇ ਨਿਕਲਣੇ ਹੋਏ ਤਾਂ ਜ਼ਰੂਰ ਨਿਕਲਣਗੇ। ਸੋ ਇਹ ਗੱਲਾਂ ਬਾਤਾਂ ਤੁਸੀਂ ਆਪਣੇ ਕਿਸੇ ਹੋਰ ਵੀਰ ਭੈਣ ਭਰਾ ਨਾਲ ਜ਼ਰੂਰ ਸ਼ੇਅਰ ਕਰੋ ਜਿਹੜਾ ਉੱਥੇ ਨੌਲੇਜ ਉਸ ਦੀ ਉਡੀਕ ਕਰ ਰਿਹਾ ਵਾ ਜਾਂ ਜਾਣ ਦਾ ਚਾਹਵਾਨ ਆ, ਤਾਂ ਕਿ ਪਤਾ ਲੱਗੇ ਅੱਜ ਦੇ ਹਾਲਾਤ ਕੀ ਆ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।